जी पंजाब ने हिमाचल देख रहे दर्शकों का स्वागत है। मैं हां तुहाडे नाल गौरव शुक्ला हाजिर हाँ स्टेट्स स्पैशल दे नाल। शुरुआत पंजाब कांग्रेस तो। कांग्रेस के कप्तान की लड़ाई नूं लैके मुलाकातों का सिलसिला हुण भी जारी है। जी हाँ, कैप्टन राहुल मुलाकात तो बाद अज पंजाब कांग्रेस के प्रधान प्रताप सिंह बाजवा राहुल अते सोनिया गांधी दे नाल मुलाकात कर रहे हैं। उम्मीद की जा रही है कि बिहार चोणां दे नतीजिआं तों बाद किसी भी वेले पंजाब कांग्रेस दे नवें प्रधान दा ऐलान हो सकता है। तां दो तस्वीरां असीं तुहानूं दिखाने हैं, बाजवा सोनिया दी मुलाकात अज होण जा रही है ते कैप्टन राहुल दी मुलाकात भी हुई ते मुलाकातां दे दौर दे विचाले खबर ये निकल के सामने आ रही है कि बिहार चोणां दे नतीजिआं तों बाद बिहार चोणां दे नतीजे 8 नवंबर नूं आण जा रहे ने, यानी कि ऐतवार नूं बिहार चोणां दे नतीजे आ जाणगे। उस तों बाद किसी भी वेले पंजाब कांग्रेस की प्रधानगी नूं लैके हाईकमांड दे वल्लों कोई वड्डा फैसला सुनाया जा सकता है, क्योंकि लंबे वेले तों पंजाब प्रधानगी नूं लैके पंजाब कांग्रेस की प्रधानगी नूं लैके मुलाकातां दा दौर जारी सी। ते पंकज कपाही जी मीडिया पत्रकार साडे नाल जुड़ चुके ने दिल्ली तों सीधे। पंकज दा रुख करदे आं। पंकज, मुलाकातों का दौर जारी है, एक बार फिर एक समा जरूर दिता गया कि बिहार के जिहड़े चोणां दे नतीजे है उस तो बाद कोई ऐलान हो सकता है, पर जिस तरह नाल लगातार मुलाकातों का दौर जारी है, इसको किस तरह समझा जाए कि हर किसी को अपना पक्ष रखने का पूरा मौका दिता जा रहा है या कुछ होर? बिल्कुल गौरव, सारे अपना अपना पक्ष रख रहे हैं, क्योंकि कांग्रेस हाईकमान पंकज को एक बार फिर तो जानने की कोशिश करांगे। पंकज कपाही साडे नाल दिल्ली तो बने हुए ने, पर मुलाकातों का दौर जारी है। जिस तरह नाल पंजाब कांग्रेस की प्रधानगी नूं लैके कहा जा रहा है कि यह आखिरी जंग है, कैप्टन अमरिंदर सिंह लगातार दिल्ली दे विच आके सोनिया गांधी नाल मुलाकात करते हैं, उधर अज बाजवा भी सोनिया गांधी हाईकमांड के नाल मुलाकात कर जा रहे हैं। पंकज साडे नाल जुड़ चुके हैं। पंकज, तुसीं अपनी गल पूरी कर सकते हो? गौरव बिल्कुल ही, क्योंकि सारे अपना अपना पक्ष रख रहे ने और सारे नूं मौका दिता जा रहा है, क्योंकि कांग्रेस जानती है कि 2017 का जो मिशन वो फतेह हासिल करन दा जो सपना देख रही है उससे नूं तां ही पूरा किया जाएगा जदों ये सारे धड़े इकट्ठे होण। इसे का नतीजा है कि पहला सारे MLA बुलाए गए, उस तो बाद डिस्ट्रिक्ट जो प्रेजीडेंट है उन्होंने बुलाए गए और कोई भी नाराज ना हो, क्योंकि जो कांग्रेसी सूत्र दस रहे हैं कि कैप्टन अमरिंदर चाहते हैं कि सारी जो कमांड है उन्होंने दी जाए 2017, चाहे टिकटों तो लैके प्रधानगी होवे या फिर जो कैंपेन कमेटी की गल की जाए, पर कांग्रेस चाहती है कि सारिया एक बड़ी जिम्मेवारी दी जाए, चाहे प्रधान की जिम्मेवारी जो कैप्टन अमरिंदर सिंह दी जाए, पर नाल नाल उन्हां दे नाल कुछ उप प्रधान बनाए जा सकते हैं या फिर कुछ वड्डियां जिम्मेदारियां दित्तियां जा सकदियां। इसे दा कारण है कि प्रताप सिंह बाजवा किसी भी गलों नाराज ना होन और इस करके अज सोनिया गांधी ने राहुल प्रताप सिंह बाजवा बुलाया। इसे नाल राहुल गांधी नाल भी मुलाकात रहेगी और एक चीज होर देखनी चाहिए कि जो तमाम खबरां निकल के सामने आ रही हैं कि कैप्टन अमरिंदर सिंह जल्दी प्रधान बनाया जा सकता, उसके बावजूद जो प्रताप सिंह बाजवा ने पूरी कोशिशां कर रहे हैं, लगातार दिल्ली च भी मुलाकात कर रहे हैं, नाल नाल जो पंजाब के इशू ने पंजाब सरकार नूं भी पूरे घेर रहे हैं, लगातार हर थां ते भी जा रहे हैं और अज दी जो प्रताप सिंह बाजवा नाल गलबात की कॉन्फिडेंट नजर आए जी। पंजाब कांग्रेस की प्रधानगी नूं लैके जे कहा जाए तारीख से तारीख पै रही है तो गलत नहीं होगी। हुण बिहार चोणां दे नतीजिआं तों बाद जिहड़ी तारीख पाई गई है या पाई जाएगी उसनों नतीजा या कहिए कि कोई वड्डा ऐलान हाईकमांड दे वल्लों हो सकता है या हजे होर समा होर चोणां नूं नेड़े आण दित्ता जाएगा? हाईकमान जमीनी पद्धर से की रिपोर्ट है, पूरियां रिपोर्टां लै रही है, इसे दा नतीजा कि किस डिले किया जा रहा है, क्योंकि कांग्रेस चाहती है कि अगर कोई नवा प्रधान बनाया जाता है उस तो बाद तड़ेबंदी सामने ना आवे, क्योंकि सारी पंजाब के लोग भी जानते हैं कि कैप्टन अमरिंदर सिंह और रजिंदर कौर पठल जो है अलग अलग धड़े पहले ही सामने ने, अगर प्रताप सिंह बाजवा हटाया जाता तो एक धड़ा होर बन जाएगा, कितना कितने उसका नुकसान कांग्रेस को हो सकता है। इसे का नतीजा है कि जो प्रधानगी लैके लगातार चर्चावां भी हो रही, अंबिका सोनी का भी नाम सामने आया सीगा, तमाम चर्चावां कीतियां जा रही, कांग्रेस नूं कितना कितने डर है, क्योंकि देश में जो उन्हां दी हालत बनी हुई है और एक उन्होंने अजिहा लग रहा है कि पंजाब तो उन्हां दी वापसी हो सकती है, क्योंकि पिछली बार भी जो कांग्रेस की पूरे देश माड़ी हालत सी उस वेले पंजाब तो वापसी हुई सी, पर जो हालात इस वेले पंजाब च बने हुए हैं ता ही रजिंदर कौर पठल भी पिछले कई दिनों तो दिल्ली च देखे नजर आते हैं। अज की गल हो रहा है कि कैप्टन अमरिंदर सिंह और प्रताप सिंह बाजवा पहली बार इकट्ठे एक मंच से नजर आएंगे, क्योंकि कैप्टन अमरिंदर सिंह भी दिल्ली पहुंच चुके हैं और प्रताप सिंह बाजवा भी दिल्ली ने
ਸੁਨੀਲ ਜਾਖੜ ਜੋ ਸੀਐਲਪੀ ਲੀਡਰ ਉਹ ਵੀ ਦਿੱਲੀ ਨੇ ਔਰ ਜੋ ਕੌਂਸੀ ਸੂਤਰ ਦੱਸ ਰਹੇ ਨੇ ਕਿ ਇਹ ਤਿੰਨੋਂ ਵੱਡੇ ਲੀਡਰ ਅੱਜ ਦੇ ਜੋ ਸੋਨੀਆ ਗਾਂਧੀ ਦੀ ਜੋ ਮਾਰਚ ਜੋ ਹੈ ਉਸ ਵਿੱਚ ਸ਼ਾਮਲ ਵੱਡੇ ਲੀਡਰ ਪੰਜਾਬ ਕਾਂਗਰਸ ਦੇ ਦਿੱਲੀ ਦੇ ਵਿੱਚ ਡੇਰਾ ਲਗਾਏ ਹੋਏ ਨੇ ਬੇਸ਼ੱਕ ਵਜ੍ਹਾ ਵੱਖ ਹੈ ਪਰ ਇੱਕ ਸਟੇਜ ਤੇ ਅੱਜ ਨਜ਼ਰ ਆ ਸਕਦੇ ਨੇ ਪੰਕਜ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ ਤਾਂ ਕਈ ਧੜੇ ਪੰਜਾਬ ਕਾਂਗਰਸ ਨਜ਼ਰ ਆ ਰਹੇ ਨੇ ਤੇ ਹਰ ਇੱਕ ਦੀ ਨਜ਼ਰ ਇੱਕੋ ਕੁਰਸੀ ਤੇ ਹੈ ਉਹ ਹੈ ਪੰਜਾਬ ਕਾਂਗਰਸ ਦੇ ਪ੍ਰਧਾਨ ਦੀ ਕੁਰਸੀ ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਪੰਜਾਬ ਦੇ ਹਾਲਾਤ ਦੀ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਸਰਕਾਰ ਲਗਾਤਾਰ ਡੈਮੇਜ ਕੰਟਰੋਲ ਕਰਨ ਦੇ ਵਿੱਚ ਲੱਗੀ ਹੋਈ ਹੈ ਉੱਥੇ ਦੂਜੇ ਪਾਸੇ ਸਿੱਖ ਜਥੇਬੰਦੀਆਂ ਸਰਕਾਰ ਤੇ ਲਗਾਤਾਰ ਪ੍ਰੈਸ਼ਰ ਬਣਾ ਰਹੀਆਂ ਨੇ ਜੀ ਹਾਂ ਦਬਾਅ ਪਾ ਰਹੀਆਂ ਨੇ DGP ਨੂੰ ਹਟਾਉਣ ਤੋਂ ਲੈ ਕੇ ਬਰਗਾੜੀ ਵਿੱਚ ਫੜੇ ਗਏ ਦੋ ਗ੍ਰਿਫਤਾਰ ਭਰਾਵਾਂ ਨੂੰ ਛੱਡਣ ਦੇ ਦਬਾਅ ਵੀ ਸਿੱਖ ਸੰਗਤ ਦੇ ਵਿੱਚ ਰੋਸ ਥੰਮਣ ਦਾ ਨਾਮ ਨਹੀਂ ਲੈ ਰਿਹਾ ਸਿੱਖ ਜਥੇਬੰਦੀਆਂ ਨੇ ਅੱਜ ਪੂਰੇ ਪੰਜਾਬ ਦੇ ਵਿੱਚ 12 ਵਜੇ ਤੋਂ ਲੈ ਕੇ ਦੁਪਹਿਰੇ 12 ਵਜੇ ਤੋਂ ਲੈ ਕੇ 3 ਵਜੇ ਤੱਕ ਸੜਕਾਂ ਦੇ ਆਲੇ ਦੁਆਲੇ ਖੜੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਉਦੋਂ ਸ਼੍ਰੋਮਣੀ ਅਕਾਲੀ ਦਲ ਸਿੱਖ ਸੰਗਤਾਂ ਦੇ ਗੁੱਸੇ ਨੂੰ ਸ਼ਾਂਤ ਕਰਨ ਲਈ ਯੋਜਨਾ ਬਣਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਅੱਜ ਸ਼ਾਮ 5 ਵਜੇ ਸ਼ੁਰੂ ਹੋਣੀ ਹੈ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਹੋਣੀ ਹੈ ਜਿਸ ਵਿੱਚ ਕਈ ਅਹਿਮ ਫੈਸਲੇ ਲਏ ਜਾ ਸਕਦੇ ਨੇ ਅਤੇ ਇਹ ਵੀ ਕਿਹਾ ਜਾ ਰਿਹਾ ਕਿ ਸਭ ਤੋਂ ਅਹਿਮ ਫੈਸਲਾ 10 ਨਵੰਬਰ ਨੂੰ ਸਰਬੱਤ ਖਾਲਸਾ 'ਤੇ ਹੋ ਸਕਦਾ ਉਸਦੇ ਵਿੱਚ ਚਰਚਾ ਇਸ ਮੀਟਿੰਗ ਦੇ ਵਿੱਚ ਹੋ ਸਕਦੀ ਹੈ ਚਰਚਾ ਇਹ ਵੀ ਕੀਤੀ ਜਾ ਰਹੀ ਹੈ ਕਿ ਮੀਟਿੰਗ ਤੋਂ ਬਾਅਦ ਜਥੇਦਾਰਾਂ 'ਤੇ ਵੀ ਕੋਈ ਅਹਿਮ ਫੈਸਲਾ ਲਿਆ ਜਾ ਸਕਦਾ ਤਾਂ ਦੋ ਤਸਵੀਰਾਂ ਇੱਕ ਪਾਸੇ ਰੋਸ ਪ੍ਰਦਰਸ਼ਨ ਸੂਬੇ ਦੇ ਵਿੱਚ ਜਾਰੀ ਨੇ ਸਿੱਖ ਜਥੇਬੰਦੀਆਂ ਦਾ ਗੁੱਸਾ ਲਗਾਤਾਰ ਸਾਹਮਣੇ ਆ ਰਿਹਾ ਅਤੇ ਦੂਜੇ ਪਾਸੇ ਅੱਜ ਕੋਰ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਅਤੇ ਪੁਲਿਸ ਦੀ ਗੋਲੀ ਨਾਲ ਦੋ ਨੌਜਵਾਨਾਂ ਦੀ ਹੋਈ ਮੌਤ ਦੇ ਰੋਸ ਵਿੱਚ ਅੱਜ ਪੰਜਾਬ ਵਿੱਚ ਰੋਸ ਦਿਵਸ ਮਨਾਇਆ ਗਿਆ ਸਿੱਖ ਜਥੇਬੰਦੀਆਂ ਵੱਲੋਂ ਅੱਜ ਸਵੇਰੇ 12 ਵਜੇ ਤੋਂ ਦੁਪਹਿਰੇ 12 ਵਜੇ ਤੋਂ 3 ਵਜੇ ਤੱਕ ਕਾਲੀਆਂ ਝੰਡੀਆਂ ਦੇ ਨਾਲ ਰੋਸ ਪ੍ਰਗਟਾਵਾ ਕੀਤਾ ਗਿਆ ਇਸ ਦੌਰਾਨ ਕਿਤੇ ਵੀ ਆਵਾਜਾਈ ਨੂੰ ਜਾਮ ਨਹੀਂ ਕੀਤਾ ਗਿਆ ਸਿੱਖ ਜਥੇਬੰਦੀਆਂ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਜਿਨ੍ਹਾਂ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਫੜਿਆ ਜਾਵੇ ਤੇ ਸਜ਼ਾ ਦਿੱਤੀ ਜਾਵੇ ਸਾਡੇ ਮਨ ਨੂੰ ਸ਼ਾਂਤੀ ਤਾਂ ਮਿਲੂਗੀ ਕਿ ਉਹਨਾਂ ਤੇ ਰੋਸ ਮਾਰਚ ਕਰਦੇ ਰਵਾਂਗੇ ਸੀ ਜੀ ਵੀ ਅਮਨ ਪਸੰਦ ਕੌਮ ਹੈ ਸਿੱਖ ਕੌਮ ਜੋ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਪਿਛਲੇ ਦਿਨੀ ਬਰਗਾੜੀ ਅਤੇ ਹੋਰ ਥਾਵਾਂ 'ਤੇ ਉਸ ਰੋਜ਼ ਵਿੱਚੋਂ ਸਮੁੱਚੀਆਂ ਸਿੱਖ ਜਥੇਬੰਦੀਆਂ ਭਾਈ ਕਾਨ ਸਿੰਘ ਨਾਭਾ ਦੀ ਇਤਿਹਾਸਿਕ ਨਗਰੀ 'ਚ 12 ਤੋਂ 3 ਵਜੇ ਤੱਕ ਦਾ ਸ਼ਾਂਤੀਮਈ ਰੋਸ ਕਰ ਰਹੀਆਂ ਨੇ ਮੈਂ ਸਮੁੱਚੇ ਪੰਥ ਨੂੰ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰੂੰਗਾ ਕਿ ਉਹ ਸ਼ਾਂਤੀਮਈ ਢੰਗ ਨਾਲ ਰੋਸ ਕਰਨ ਤੇ ਖਬਰ ਦੇ ਵਧੇਰੇ ਜਾਣਕਾਰੀ ਦੇ ਲਈ ਜਗਤਾਰ ਭੁੱਲਰ ਦਾ ਰੁਖ ਕਰਾਂਗੇ ਜ਼ੀ ਮੀਡੀਆ ਪੱਤਰਕਾਰ ਸਾਡੇ ਨਾਲ ਜੁੜ ਚੁੱਕੇ ਨੇ ਜਗਤਾਰ ਇੱਕ ਪਾਸੇ ਸਿੱਖ ਜਥੇਬੰਦੀਆਂ ਦਾ ਜਿਹੜਾ ਰੋਸ ਹੈ ਉਹ ਥੰਮਣ ਦਾ ਨਾਮ ਨਹੀਂ ਲੈ ਰਿਹਾ ਅੱਜ ਵੀ ਵੱਖ ਵੱਖ ਥਾਵਾਂ ਦੇ ਵਿੱਚ ਸੂਬੇ 'ਚ ਸਿੱਖ ਜਥੇਬੰਦੀਆਂ ਵੱਲੋਂ ਰੋਸ ਜਤਾਇਆ ਗਿਆ ਅਤੇ ਦੂਜੇ ਪਾਸੇ ਸਰਕਾਰ ਜਾਂ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਡੈਮੇਜ ਕੰਟਰੋਲ ਦੀ ਸਥਿਤੀ ਦੇ ਵਿੱਚ ਨਜ਼ਰ ਆ ਰਹੀ ਹੈ ਅਤੇ ਉਸੇ ਇੱਕ ਕਵਾਇਦ ਦੇ ਵਿੱਚ ਅੱਜ ਅਕਾਲੀ ਦਲ ਕੋਰ ਕਮੇਟੀ ਦੀ ਮੀਟਿੰਗ ਹੋਣ ਜਾ ਰਹੀ ਹੈ ਬਿਲ ਕਹਿ ਸਕਦੇ ਕਿ ਪੰਜਾਬ ਸਰਕਾਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸਮਝ ਨਹੀਂ ਲੱਗ ਰਹੀ ਹੈਗੀ ਕਿ ਆਖਿਰ ਕੀ ਕੀਤਾ ਜਾਵੇ ਕਿ ਜਿਹੜੇ ਲੋਕਾਂ ਦਾ ਜਿਹੜਾ ਗੁੱਸਾ ਉਹਨੂੰ ਠੰਡਾ ਕੀਤਾ ਜਾਵੇ ਹਾਲਾਂਕਿ ਸਰਕਾਰ ਵੱਲੋਂ ਬਹੁਤ ਯਤਨ ਕੀਤੇ ਗਏ ਨੇ ਇੱਕ ਕਮਿਸ਼ਨ ਬਣਾਇਆ ਗਿਆ ਸੀ ਜਸਟਿਸ ਜੋਰਾ ਸਿੰਘ ਦਾ ਉਸ ਤੋਂ ਬਾਅਦ DGP ਨੂੰ ਹਟਾਉਣਾ CBI ਨੂੰ ਪੜਤਾਲ ਸੌਂਪਣੀ ਦੋ ਭਰਾਵਾਂ ਨੂੰ ਛੱਡ ਦੇਣਾ ਹਾਲਾਂਕਿ ਪਹਿਲਾਂ ਪੰਜਾਬ ਪੁਲਿਸ ਨੇ ਬੜੇ ਛਾਤੀ ਠੋਕ ਕੇ ਕਿਹਾ ਸੀ ਕਿ ਪੰਜਾਬ ਪੁਲਿਸ ਨੇ ਇਹ ਵੱਡਾ ਹੀ ਕਾਮਯਾਬੀ ਮਿਲੀ ਹੈਗੀ ਹੈ ਪੂਰੇ ਜਿਹੜੇ ਮਹਾਰਾਜ ਦੀ ਬੇਅਦਬੀ ਹੋ ਰਹੀ ਸੀ ਉਹਦੀ ਪੜਤਾਲ ਕਰ ਲਈ ਹੈ ਅਤੇ ਜਿਹੜੇ ਕਸੂਰਵਾਰ ਫੜੇ ਗਏ ਲੇਕਿਨ ਹੁਣ ਸਰਕਾਰ ਕਹਿ ਰਹੀ ਕਿ ਉਹਨਾਂ ਦਾ ਕੋਈ ਕਸੂਰ ਨਹੀਂ ਕੋਈ ਸਬੂਤ ਨਹੀਂ ਮਿਲੇ ਕਿਤੇ ਨਾ ਕਿਤੇ ਸਰਕਾਰ ਯਤਨ ਕਰ ਰਹੀ ਹੈਗੀ ਅਤੇ ਵਾਰ ਵਾਰ ਮੰਥਨ ਕੀਤਾ ਜਾ ਰਿਹਾ 12 ਤਰੀਕ ਤੋਂ ਲੈ ਕੇ ਹੁਣ ਤੱਕ ਇਹ ਸ਼੍ਰੋਮਣੀ ਅਕਾਲੀ ਦਲ ਦੀਆਂ ਕਈ ਕੋਰ ਕਮੇਟੀਆਂ ਮੀਟਿੰਗਾਂ ਹੋ ਚੁੱਕੀਆਂ ਹੈਗੀਆਂ ਲੇਕਿਨ ਸਰਕਾਰ ਨੂੰ ਔਰ ਅਕਾਲੀ ਦਲ ਨੂੰ ਸਮਝ ਨਹੀਂ ਲੱਗ ਰਹੀ ਆਖਿਰ ਕੀ ਕੀਤਾ ਜਾਵੇ ਔਰ ਹੁਣ ਜਦ ਲੋਕਾਂ ਦਾ ਜਿਹੜਾ ਗੁੱਸਾ ਵੱਧਦਾ ਜਾ ਰਿਹਾ ਹੈਗਾ ਔਰ ਜਿਹੜੀਆਂ ਘਟਨਾਵਾਂ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਔਰ ਇਸ ਟਾਈਮ ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਸਤਾ ਰਹੀ ਹੈਗੀ ਕਿ ਆਖਿਰ ਜਿਹੜਾ ਪੰਥਕ ਧਿਰਾਂ ਹੈਗੀਆਂ ਨੇ ਜਿਹੜੀਆਂ ਬਾਕੀ ਸਮਾਜ ਦੀਆਂ ਸਿੱਖ ਭਾਈਚਾਰੇ ਨੇ ਜਿਹੜਾ ਉਹਨਾਂ ਵੱਲੋਂ ਸਰਬੱਤ ਦਾ ਖਾਲਸਾ ਬੁਲਾਇਆ ਗਿਆ ਉਹਦਾ ਤੋੜ ਕੀ ਹੈਗਾ ਕਿਉਂਕਿ ਉੱਥੇ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਹਿਸਾਬ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਤ ਸਾਹਿਬ ਔਰ ਅਕਾਲੀ ਦਲ ਆਪਸ ਦੇ ਵਿੱਚ ਆਹਮਣੇ ਸਾਹਮਣੇ ਆ ਚੁੱਕੇ ਨੇ ਅਤੇ ਇਹਦੇ ਤੋੜ ਵਾਸਤੇ ਯਤਨ ਕੀਤੇ ਜਾ ਰਹੇ ਹੈਗੇ ਨੇ ਅਤੇ ਸ਼ਾਇਦ ਇਸੇ ਕਰਕੇ ਜੋ ਦੋ ਨੌਜਵਾਨਾਂ ਦੀ ਮੌਤ ਹੋਈ ਉਸ ਦਿਨ ਜਿਹੜੇ ਮਤੇ ਪਾਸ ਕੀਤੇ ਗਏ ਉਸ ਮਤੇ ਦੇ ਪਾਸ ਦਾ ਹਿੱਸਾ ਸੀ 12 ਵਜੇ ਤੋਂ ਲੈ ਕੇ 3 ਵਜੇ ਤੱਕ ਢੰਗ ਦੇ ਨਾਲ
ਏਜੰਡਾ ਕਿਤੇ ਨਾ ਕਿਤੇ ਕੋਰ ਕਮੇਟੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਕੋਰ ਕਮੇਟੀ ਦੇ ਵਿੱਚ ਇਹੀ ਰਹੇਗਾ ਕਿ ਸਿੱਖ ਜਥੇਬੰਦੀਆਂ ਦਾ ਜਿਹੜਾ ਗੁੱਸਾ ਉਸ ਨੂੰ ਕਿਸ ਤਰ੍ਹਾਂ ਸ਼ਾਂਤ ਕੀਤਾ ਜਾਵੇ। ਪਰ ਨਾਲ ਹੀ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗਾ ਕਿ ਇਹ ਵੀ ਕਿਹਾ ਜਾ ਰਿਹਾ ਕਿ ਜਥੇਦਾਰਾਂ ਨੂੰ ਹਟਾਉਣ ਦਾ ਜਿਹੜਾ ਦਬਾਅ ਲਗਾਤਾਰ ਵੱਧ ਰਿਹਾ ਐਸ ਜੀ ਪੀ ਸੀ ਉੱਤੇ, ਉਸ ਨੂੰ ਲੈ ਕੇ ਵੀ ਕੋਈ ਫੈਸਲਾ ਇਸ ਜਾਂ ਫਿਰ ਚਰਚਾ ਇਸ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਹੋ ਸਕਦੀ ਹੈ? ਦੇਖੋ ਗੌਰਵ, ਚਰਚਾ ਤਾਂ ਹੋਏਗੀ, ਲਾਜ਼ਮੀ ਹੋਏਗੀ, ਲੇਕਿਨ ਸਭ ਤੋਂ ਵੱਡਾ ਸਿਸਟਮ ਜਿਹੜਾ ਚੁਣੌਤੀ ਆ ਸ਼੍ਰੋਮਣੀ ਗੁਰਦੁਆਰਾ ਅਕਾਲੀ ਦਲ ਵਾਸਤੇ, ਉਹ ਹੈਗੇ ਕਿ ਜਿਹੜਾ ਸਰਬੱਤ ਦਾ ਖਾਲਸਾ ਉਹਨੂੰ ਕੀ ਉਹਦਾ ਤੋੜ ਕੀ ਹੈਗਾ। ਜਥੇਦਾਰਾਂ ਨੂੰ ਹਟਾਉਣਾ ਪਏਗਾ ਜਿਸ ਹਿਸਾਬ ਨਾਲ ਲੋਕਾਂ 'ਚ ਗੁੱਸਾ ਹੈਗਾ, ਸਰਕਾਰ ਬੈਕਫੁੱਟ ਤਿਆਰ ਹੈ, ਕਿਉਂਕਿ ਲੋਕਾਂ ਨੇ ਹੁਣ ਸਾਹਮਣੇ ਆ ਚੁੱਕੇ ਕਿ ਜੋ ਸਿੱਖਾਂ ਦੀ ਅਗਰ ਸੁਪਰੀਮ ਬਾਡੀ ਹੈਗੀ ਆ ਅਕਾਲ ਤਖਤ ਸਾਹਿਬ, ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜਾ ਕਦ ਉਹ ਇੰਨਾ ਨੀਵਾਂ ਹੋ ਚੁੱਕਾ, ਔਰ ਪਹਿਲੀ ਵਾਰ ਸਿੱਖ ਇਤਿਹਾਸ ਦੇ ਵਿੱਚ ਜਥੇਦਾਰਾਂ ਨੂੰ ਲੁਕਣਾ ਪੈ ਰਿਹਾ ਹੈਗਾ, ਅਤੇ ਕਿਤੇ ਨਾ ਕਿਤੇ ਸਾਰੀਆਂ ਹਿੱਸਾ ਹੋਣਗੀਆਂ। ਹਾਲਾਂਕਿ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਲਈ ਅਕਾਲ ਤਖਤ ਸਮੇਤ ਜਿਹੜੇ ਬਾਕੀ ਜਥੇਦਾਰ ਉਹ ਅਕਾਲੀ ਦਲ ਅਪੁਆਇੰਟਮੈਂਟ ਕਰਦਾ, ਉਹਨਾਂ ਦੀ ਨਿਯੁਕਤੀ ਕਰਦਾ ਹੈਗਾ, ਲੇਕਿਨ ਹੁਣ ਇੱਕ ਰਿਫੋਰਮ ਦਾ ਵੇਲਾ ਆ ਗਿਆ, ਸਵੈ ਪੜਚੋਲ ਦੀ ਲੋੜ ਆ ਗਈ ਹੈ, ਅਤੇ ਸ਼ਾਇਦ ਅਕਾਲੀ ਦਲ ਮੰਥਨ ਕਰ ਰਿਹਾ, ਲੇਕਿਨ ਅਕਾਲੀ ਦਲ ਵਾਸਤੇ ਚੁਣੌਤੀ ਆ ਸਰਬੱਤ ਦਾ ਖਾਲਸਾ, 2017 ਦੀਆਂ ਵਿਧਾਨ ਸਭਾ ਚੋਣਾਂ, ਉਹ ਸਾਰੇ ਉਸੇ ਚੀਜ਼ ਨੂੰ ਲੈ ਕੇ ਇੱਕ ਲੜੀਵਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਹੈਗੀਆਂ, ਹਰ ਤਰ੍ਹਾਂ ਦਾ ਰਾਹ ਲੱਭਿਆ ਜਾ ਰਿਹਾ ਹੈਗਾ। ਔਰ ਇਹ ਪੂਰਾ ਦਾ ਜਿਹੜਾ ਮਸਲਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਦ ਵੀ ਹੋਈ ਆ, ਵਾਰ ਵਾਰ ਹੋ ਰਹੀ ਆ, ਉਹ ਸਾਰਾ ਹੁਣ CBI ਨੂੰ ਮਾਮਲੇ ਦੀ ਸੌਂਪ ਦਿੱਤੀ, ਹੁਣ CBI ਕਦ ਕੇਂਦਰੀ ਗ੍ਰਹਿ ਮੰਤਰੀ, ਬਿਲਕੁਲ ਹੁਣ ਦੇਖਣਾ ਹੋਏਗਾ ਕਿ CBI ਇਸ ਪੂਰੇ ਮਾਮਲੇ ਦੇ ਵਿੱਚ ਅੱਗੇ ਕਿਵੇਂ ਇਸ ਫਰਦਰ ਇੰਕੁਆਇਰੀ ਕਰਦੀ ਹੈ ਇਸ ਪੂਰੇ ਮਾਮਲੇ ਦੇ ਵਿੱਚ। ਪਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਹੁਣ ਕਿਹਾ ਜਾਏ ਕਿ ਫੂਕ ਕੇ ਕਦਮ ਰੱਖ ਰਿਹਾ ਤਾਂ ਗਲਤ ਨਹੀਂ ਹੋਏਗਾ। ਪਰ ਅੱਜ ਮੀਟਿੰਗ ਜਿਹੜੀ ਹੋਣੀ ਹੈ ਅਕਾਲੀ ਦਲ ਕੋਰ ਕਮੇਟੀ ਦੀ, ਉਸਦੇ ਵਿੱਚ ਕੀ ਫੈਸਲਾ ਲਿਆ ਜਾਂਦਾ, ਕੀ ਚਰਚਾ ਹੁੰਦੀ ਹੈ, ਤੁਸੀਂ ਨਜ਼ਰ ਬਣਾਈ ਰੱਖਣਾ, ਤੁਹਾਡੇ ਤੋਂ ਜਾਣਕਾਰੀ ਲੈਂਦੇ ਰਹਾਂਗੇ। ਜਗਤਾਰ, ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ। ਉਦੋਂ ਦੋ ਸਿੱਖ ਨੌਜਵਾਨਾਂ ਦੀ ਰਿਹਾਈ ਤੋਂ ਬਾਅਦ ਕਾਂਗਰਸ ਨੇ ਪੰਜਾਬ ਸਰਕਾਰ 'ਤੇ ਹਮਲਾ ਕੀਤਾ ਹੈ। ਕਾਂਗਰਸ ਦਾ ਕਹਿਣਾ ਕਿ ਸਰਕਾਰ ਹਰ ਫਰੰਟ 'ਤੇ ਫੇਲ ਹੋਈ ਹੈ, ਲੋਕਾਂ ਦਾ ਵਿਸ਼ਵਾਸ ਖੋ ਚੁੱਕੀ ਹੈ। ਕਾਂਗਰਸ ਸੂਬਾ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਸਰਕਾਰ ਨੇ ਇਹ ਸਭ ਕਿਸਾਨਾਂ ਦੇ ਪ੍ਰਦਰਸ਼ਨ ਤੋਂ ਧਿਆਨ ਹਟਾਉਣ ਦੇ ਲਈ ਕੀਤਾ। ਇਸ ਤਰ੍ਹਾਂ ਹੀ ਇਹਨਾਂ ਨੇ ਕੌਮ ਨੂੰ ਅਤੇ ਸਾਰੇ ਦੇਸ਼ ਨੂੰ ਗਲਤ ਰਸਤੇ 'ਤੇ ਪਾਉਣ ਵਾਸਤੇ ਇਹਨਾਂ ਨੇ ਦੋ ਨੌਜਵਾਨ ਸਿੱਖ ਭਰਾ ਹੈ ਨੇ, ਅੰਮ੍ਰਿਤਧਾਰੀ ਵੀਰ ਨੇ, ਗੁਰੂ ਮਹਾਰਾਜ ਸਾਹਿਬ 'ਚ ਆਸਥਾ ਰੱਖਣ ਵਾਲੇ ਲੋਕ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹ ਗੱਲ ਕਹਿਤੀ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਇਹਨਾਂ ਦੇ ਹੱਥ ਰਲੇ ਹੋਏ ਨੇ ਅਤੇ ਬਾਹਰਲੀਆਂ ਤਾਕਤਾਂ ਜਿਹੜੀਆਂ ਨੇ ਸਾਰਾ ਕੰਮ ਕਰਵਾ ਰਹੀ ਹੈ। ਤੋ ਅੱਜ ਇਹਨਾਂ ਨੇ ਖੁਦ ਹੀ ਤਸਲੀਮ ਕਰ ਲਿਆ। ਦੋ ਲੜਕੇ ਜਿਹੜੇ ਨੇ, ਪਹਿਲੇ ਇਹਨਾਂ ਨੇ ਕਿਹਾ ਅਸੀਂ ਲਾਈ ਟੈਸਟ ਕਰਵਾਉਣਾ ਹੈ, ਪੋਲੀਗ੍ਰਾਮ ਟੈਸਟ ਕਰਾਉਣਾ, ਕੋਈ ਵੀ ਨਹੀਂ ਕਰਾਇਆ, ਛੱਡ ਵੀ ਦਿੱਤੇ ਕਿਉਂਕਿ ਹੈ ਹੀ ਉਹ ਨਿਰਦੋਸ਼ ਸਨ। ਸਹੀ ਮਾਇਨੇ ਦੇ ਵਿੱਚ ਸਰਕਾਰ ਹਰ ਪਾਸਿਓਂ ਫੇਲ ਹੋ ਚੁੱਕੀ ਹੈ, ਇਹਨਾਂ ਦਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਹੋ ਚੁੱਕਿਆ। ਤਾਂ ਸਰਕਾਰ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਹਾਲਾਤ ਉੱਤੇ ਮੰਥਨ ਕਰ ਰਹੀ ਹੈ, ਅਤੇ ਦੂਜੇ ਪਾਸੇ ਵਿਰੋਧੀ ਧਿਰ ਕਿਤੇ ਨਾ ਕਿਤੇ ਸਰਕਾਰ ਨੂੰ ਇਸ ਮਸਲੇ 'ਤੇ ਵੀ ਘੇਰਦੀ ਨਜ਼ਰ ਆ ਰਹੀ। ਫਰੀਦਕੋਟ ਦੇ ਬਰਗਾੜੀ ਪਿੰਡ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੇ ਇਲਜ਼ਾਮ ਵਿੱਚ ਗ੍ਰਿਫਤਾਰ ਕੀਤੇ ਗਏ ਦੋਵੇਂ ਭਰਾਵਾਂ ਨੂੰ ਅਦਾਲਤ ਨੇ ਸਬੂਤਾਂ ਦੀ ਘਾਟ ਦੀ ਵਜ੍ਹਾ ਦੇ ਨਾਲ ਰਿਹਾਅ ਕਰ ਦਿੱਤਾ, ਅਤੇ ਇਸ ਰਿਹਾਈ ਦਾ ਸਿੱਖ ਸੰਗਤ ਦੇ ਵੱਲੋਂ ਸਵਾਗਤ ਕੀਤਾ ਗਿਆ। ਨਾਲ ਹੀ ਦੋਨੋਂ ਨੌਜਵਾਨਾਂ ਦੇ ਪਰਿਵਾਰ ਨੇ ਵੀ ਰਿਹਾਈ ਤੋਂ ਬਾਅਦ ਸੁੱਖ ਦਾ ਸਾਹ ਲਿਆ। ਜੈਕਾਰਿਆਂ ਦੀ ਗੂੰਜ ਵਿੱਚ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਲਜ਼ਾਮਾਂ ਵਿੱਚ ਘਿਰੇ ਦੋਵਾਂ ਭਰਾਵਾਂ ਰੁਪਿੰਦਰ ਸਿੰਘ ਅਤੇ ਜਸਵਿੰਦਰ ਸਿੰਘ ਦੀ ਰਿਹਾਈ ਹੋਈ। ਸਿੱਖ ਸੰਗਤਾਂ ਨੇ ਦੋਵਾਂ ਭਰਾਵਾਂ ਦੀ ਰਿਹਾਈ ਤੋਂ ਬਾਅਦ ਉਹਨਾਂ ਦਾ ਸਵਾਗਤ ਕੀਤਾ। ਅਸਲ ਦੇ ਵਿੱਚ ਅਦਾਲਤ ਨੇ ਪਾਇਆ ਕਿ ਦੋਵਾਂ ਭਰਾਵਾਂ ਦੇ ਖਿਲਾਫ ਕੋਈ ਸਬੂਤ ਨਹੀਂ ਹੈ, ਅਤੇ ਪੁਲਿਸ ਦੇ ਵੱਲੋਂ ਕੋਰਟ ਦੇ ਵਿੱਚ ਕਿਹਾ ਗਿਆ ਕਿ ਦੋਵਾਂ ਦੀ ਰਿਹਾਈ ਨਾਲ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ। ਇਸ ਲਈ ਅਦਾਲਤ ਨੇ ਰੁਪਿੰਦਰ ਸਿੰਘ ਅਤੇ ਜਸਵਿੰਦਰ ਸਿੰਘ ਦੀ ਰਿਹਾਈ ਦਾ ਫੈਸਲਾ ਸੁਣਾਇਆ। ਅਦਾਲਤ ਨੇ ਮੁਕੱਦਮਾ ਦਰਜ ਕਰਵਾਉਣ ਵਾਲੇ ਬਰਗਾੜੀ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਦਾ ਬਿਆਨ ਵੀ ਦਰਜ ਕੀਤਾ। ਉਹਨਾਂ ਨੇ ਵੀ ਕੋਰਟ ਨੂੰ ਕਿਹਾ ਕਿ ਉਹਨਾਂ ਨੂੰ ਇਸ ਰਿਹਾਈ ਨਾਲ ਕੋਈ ਇਤਰਾਜ਼ ਨਹੀਂ ਹੈ। ਸਾਰੇ ਪਹਿਲੂਆਂ ਦੇ ਉੱਤੇ ਵਿਚਾਰ ਕਰਕੇ ਅਦਾਲਤ ਨੇ ਦੋਵਾਂ ਭਰਾਵਾਂ ਦੀ ਰਿਹਾਈ ਦਾ ਫੈਸਲਾ ਸੁਣਾਇਆ। ਪਰ ਨਾਲ ਹੀ ਅਦਾਲਤ ਨੇ ਇਹ ਸ਼ਰਤ ਵੀ ਰੱਖੀ ਕਿ ਜਦੋਂ ਵੀ ਪੁਲਿਸ ਨੂੰ ਜ਼ਰੂਰਤ ਮਹਿਸੂਸ ਹੋਈ ਤਾਂ ਉਹਨਾਂ ਨੂੰ ਪੁੱਛਗਿੱਛ ਦੇ ਲਈ ਬੁਲਾ ਸਕਦੀ ਹੈ। ਜੋ ਰੁਪਿੰਦਰ ਸਿੰਘ ਔਰ ਜਸਵਿੰਦਰ ਸਿੰਘ ਹੈ, ਇਨਕੇ ਖਿਲਾਫ ਇਨਸਫੀਸ਼ੀਐਂਟ ਐਵੀਡੈਂਸ ਹੈ, ਐਂਡ ਦਿਸ ਜੋ ਐਵੀਡੈਂਸ ਇਨਕੇ ਖਿਲਾਫ ਹੈ, ਦੈਟ ਇਜ਼ ਨੋਟ ਸਫੀਸ਼ੀਐਂਟ ਟੂ ਪ੍ਰੋਸੀਕਿਊਟ। ਸੋ ਹੀ ਹੈਜ਼ ਮੇਡ ਅ ਰਿਕੁਐਸਟ ਟੂ ਦੀ ਕੋਰਟ
कि इनको जी रिलीज फ्रॉम कस्टडी किया. सो द ऑनरेबल कोर्ट ऑफ यूपी मैजिस्ट्रेट हैज पास एन ऑर्डर टू रिलीज देम फ्रॉम द कस्टडी. उधर परिवार ने भी दोवां दी रिहाई दे उत्ते सुख दा सहा लिया अते दुआवां लई सिख संगत दा धन्नवाद कीता. ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਸਾਰੇ ਹੀ ਅਮਨ ਪਸੰਦ ਇਨਸਾਫ ਪਸੰਦ ਲੋਕਾਂ ਦਾ ਮੈਂ ਧੰਨਵਾਦ ਕਰਦਾ, ਬੱਚੇ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਹਿਰਦੇ ਵਿੱਚੋਂ ਸੱਚੀਆਂ ਦੁਆਵਾਂ ਉੱਠੀਆਂ ਤੇ ਮਾਲਕ ਨੇ ਕਿਰਪਾ ਕੀਤੀ. ਬਰਗਾੜੀ ਬੇਅਦਬੀ ਮਾਮਲੇ ਦੀ ਜਾਂਚ ਹੁਣ CBI ਕਰ ਰਹੀ ਹੈ. ਮਾਮਲੇ 'ਚ ਮੁਲਜ਼ਮ ਬਣਾਏ ਗਏ ਦੋਵੇਂ ਭਰਾ ਰਿਹਾਅ ਹੋ ਚੁੱਕੇ ਨੇ ਅਤੇ ਹੁਣ CBI ਦੇ ਸਾਹਮਣੇ ਚੁਣੌਤੀ ਹੈ ਇਸ ਮਾਮਲੇ ਨੂੰ ਛੇਤੀ ਤੋਂ ਛੇਤੀ ਸੁਲਝਾਉਣ ਦੀ ਤਾਂ ਜੋ ਅਸਲ ਮੁਲਜ਼ਮ ਸਲਾਖਾਂ ਦੇ ਪਿੱਛੇ ਪਹੁੰਚ ਸਕਣ. ਫਰੀਦਕੋਟ ਤੋਂ ਗੁਰਦਰਸ਼ਨ ਸਿੰਘ ਦੇ ਨਾਲ ਚੱਕਤਾਰ ਪੁੱਲਰ, ਜ਼ੀ ਮੀਡੀਆ. ਅੱਗੇ ਵਧਦੇ ਖਬਰ ਮਾਨਸਾ ਤੋਂ. ਮਾਨਸਾ ਦੇ ਸਰਦੂਲਗੜ੍ਹ 'ਚ ਬੇਖੌਫ ਲੁਟੇਰੇ ਨੇ ਪੰਜਾਬ ਨੈਸ਼ਨਲ ਬੈਂਕ ਦੇ ATM 'ਚ 9 ਲੱਖ ਤੋਂ ਵੱਧ ਦੀ ਲੁੱਟ ਨੂੰ ਅੰਜਾਮ ਦਿੱਤਾ. ਪੁਲਿਸ ਦੇ ਮੁਤਾਬਕ ਮੰਗਲਵਾਰ ਸਵੇਰੇ 4 ਵਜੇ ਦੇ ਨੇੜੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਚੋਰ ATM ਨੂੰ ਉਖਾੜ ਕੇ ਹੀ ਲੈ ਗਏ. ਜਾਣਕਾਰੀ ਮੁਤਾਬਕ ATM 'ਚ 9,55,000 ਤੋਂ ਵੱਧ ਦੀ ਨਕਦੀ ਸੀ ਅਤੇ ਲੁਟੇਰਿਆਂ ਨੇ CCTV ਕੈਮਰੇ 'ਤੇ ਵੀ ਸਪਰੇਅ ਕਰ ਦਿੱਤਾ. ਪੁਲਿਸ ਮੁਤਾਬਕ ATM ਨੂੰ ਸਹੀ ਤਰ੍ਹਾਂ ਫਿੱਟ ਵੀ ਨਹੀਂ ਕੀਤਾ ਗਿਆ ਸੀ ਅਤੇ ਕੋਈ ਸੁਰੱਖਿਆ ਮੁਲਾਜ਼ਮ ਵੀ ਨਹੀਂ ਸੀ ਅਤੇ ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ. ਸਟੇਟ ਸਪੈਸ਼ਲ ਦੇ ਵਿੱਚ ਵਿੜਾ ਹੋ ਚੱਲਿਆ, ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਮੁਲਾਕਾਤ ਫਿਰ ਹੋਏਗੀ. ਫਿਲਹਾਲ ਦੇ ਲਈ ਇਜਾਜ਼ਤ ਦਿਓ, ਧੰਨਵਾਦ.